हुण आयस चो मक्खी दिवांदी है बैंड जी नहीं। दरअसल गल कुछ इस तरह है, लुधियाना तो तीन लोगों को गिरफ्तार किया गया जिहड़े आयस के एग्जाम विच नकल कराने लई लैंदे सी 2 तो 3 लाख रुपए। इसलिए उन्होंने अपना कोडवर्ड रख्या होया सी मक्खी। इस सरगणे का मुखी गुरभेज सिंह अजे पुलिस गिरफ्त तो बाहर है। ये विद्यार्थियों को ब्लूटूथ के जरिए नकल करवाते सी। इन्हां कोलों ब्लूटूथ अते मोबाइल बरामद होए हैं। फिलहाल इन्हां मुलजमान का 2 दिन का पुलिस रिमांड ले लिया गया है। ਗਰੋਹ ਦਾ ਮੁਖੀ ਗੁਰਭੇਜ ਸਿੰਘ ਸ੍ਰੀ ਮੁਕਤਸਰ ਸਾਹਿਬ ਵਿੱਚ ਮਾਸਟਰ ਆਇਸ ਅਤੇ ਇਮੀਗ੍ਰੇਸ਼ਨ ਦੇ ਨਾਂ 'ਤੇ ਸੈਂਟਰ ਚਲਾ ਰਿਹਾ ਹੈ। ਇਹ ਲੋਕ IDP ਇੰਟਰਨੈਸ਼ਨਲ ਕੰਪਨੀ ਦੇ ਮੁੱਖ ਅਧਿਕਾਰੀ ਗੁਰੂਗ੍ਰਾਮ ਵੱਲੋਂ ਲਈ ਗਈ ਆਇਸ ਪ੍ਰੀਖਿਆ ਦੇ ਪ੍ਰਸ਼ਨ ਪੱਤਰ ਪ੍ਰੀਖਿਆ ਹਾਲ ਤੋਂ ਪ੍ਰਾਪਤ ਕਰਦੇ ਸਨ ਅਤੇ ਵਿਦਿਆਰਥੀਆਂ ਤੋਂ ਉਹਨਾਂ ਦੇ ਸਵਾਲਾਂ ਦੇ ਜਵਾਬ ਫੋਨ 'ਤੇ ਨੋਟ ਕਰ ਲੈਂਦੇ ਸਨ ਤਾਂ ਉਹਨਾਂ ਤੋਂ ਮੋਟੀ ਰਕਮ ਵਸੂਲਦੇ ਸਨ। 3 ਦਿਨ ਪਹਿਲਾਂ ਬੇਸਿਕਲੀ ਇੱਕ ਨਾਕਾਬੰਦੀ ਕੀਤੀ ਸੀਗੀ ਐਂਡ ਵੀ ਹੈਡ ਸਰਟਨ ਇਨਪੁਟਸ ਕਿ ਇੱਕ ਪਾਰਟੀ ਜਿਹੜੀ ਖੰਨੇ ਤੋਂ ਆ ਰਹੀ ਹੈਗੀ ਐਂਡ ਦੇ ਹੈਵ ਇੰਡਲਜਡ ਇਨ ਅਨਫੇਅਰ ਪ੍ਰੈਕਟਿਸ। ਉਹਨਾਂ ਨੇ ਆਈਲੈਟਸ ਦੇ ਐਗਜ਼ਾਮ ਦੇ ਵਿੱਚ ਚੀਟਿੰਗ ਕੀਤੀ ਹੈਗੀ ਐਂਡ ਦੇ ਹੈਡ ਯੂਜ ਜਿਹੜੇ ਇਲੈਕਟ੍ਰੋਨਿਕ ਗੈਜਟਸ ਹੋਤੇ ਹੈ ਉਸ ਪਾਈ ਵਾਲੇ ਜਿਹੜੇ ਮਾਈਕਰੋਫੋਨਸ ਇਹ ਜਿਹੜੇ ਯੰਤਰ ਹੈ ਇਹਨਾਂ ਦਾ ਇਸਤੇਮਾਲ ਕਰਕੇ ਉਹਨਾਂ ਨੇ ਐਗਜ਼ਾਮ ਦੇ ਦੌਰਾਨ ਚੀਟਿੰਗ ਕੀਤੀ ਹੈ ਐਂਡ ਅਸੀਂ ਉਹਨਾਂ ਨੂੰ ਜਿਹੜੀ ਸਾਡੀ ਨਾਕਾ ਪਾਰਟੀ ਸੀਗੀ ਇਹਨਾਂ ਨੂੰ ਕਾਬੂ ਕਰਕੇ ਇੱਥੇ ਅਸੀਂ ਇਹਨਾਂ ਤੋਂ ਇਹ ਜਿਹੜੇ ਰੈਲੇਵੈਂਟ ਗੈਜਟਸ ਹੈ ਉਹਨਾਂ ਦੀ ਬਰਾਮਦਗੀ ਕੀਤੀ ਸੀਗੀ ਤਾਂ ਐਂਡ ਟੂ ਦੈਟ ਇਫੈਕਟ ਅਸੀਂ ਜਿਹੜਾ ਪੁਲਿਸ ਸਟੇਸ਼ਨ ਸਾਹਨੇਵਾਲ ਹੈ ਉਹਦੇ ਵਿੱਚ ਮੁਕੱਦਮਾ ਨੰਬਰ 211 24/7/2022 ਨੂੰ ਅਸੀਂ ਮੁਕੱਦਮਾ ਦਰਜ ਕਰ ਲਿਆ ਅੰਡਰ ਸੈਕਸ਼ਨ 420-120B IPC ਐਂਡ ਅਸੀਂ ਇਹਦੇ ਵਿੱਚ IT ਐਕਟ ਦੀ 2 ਧਾਰਾਵਾਂ 66 ਐਂਡ 66D ਇਨਵੋਕ ਕੀਤੀ। ਇਹਦੇ ਵਿੱਚ ਜਿਹੜੇ ਅਕਿਊਜ਼ ਅਸੀਂ ਗ੍ਰਿਫਤਾਰ ਕੀਤੇ ਫਿਲਹਾਲ ਇੱਕ ਦਿਲਬਾਗ ਸਿੰਘ ਹੈ ਵਾਸੀ ਪਿੰਡ ਰੋਡੇ ਜ਼ਿਲ੍ਹਾ ਮੋਗਾ, ਇੱਕ ਹਰਸੰਗੀਤ ਸਿੰਘ ਹੈ ਐਂਡ ਜਿਹੜਾ ਤੀਜਾ ਹੈ ਜਸਪ੍ਰੀਤ ਸਿੰਘ ਹੈ। ਤਾਂ ਇਹਦੇ ਵਿੱਚ ਜਿਹੜੀ ਫਿਰ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਸੀਗੇ ਜਿਹੜੀ ਗੱਲ ਸਾਹਮਣੇ ਆਈ ਇੱਕ ਮੇਨ ਜਿਹੜਾ ਸਰਗਨਾ ਹੈ ਜਿਹੜਾ ਇਹ ਪੰਜਾਬ ਲੈਵਲ 'ਤੇ ਚੀਟਿੰਗਸ ਕਰਾਉਂਦਾ ਹੈ ਗੁਰਪ੍ਰੀਤ ਸਿੰਘ ਹੈ। ਇਹ ਹੀ ਬਿਲੋਂਗਸ ਟੂ ਮੁਕਤਸਰ ਐਂਡ ਇਹਦਾ ਆਪਣਾ ਇੱਕ ਆਈਲੈਟਸ ਸੈਂਟਰ ਹੈ, ਮਾਸਟਰਸ ਆਇਲਸ ਐਂਡ ਇਮੀਗ੍ਰੇਸ਼ਨ ਨਾਮ ਦਾ ਇਹਦੇ ਕੋਲ ਸੈਂਟਰ ਹੈ। ਤਾਂ ਇਹ ਤੁਹਾਡੇ ਨੌਲੇਜ ਵਾਸਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਆਈਲੈਟਸ ਦਾ ਐਗਜ਼ਾਮ ਹੁੰਦਾ IDP ਇੰਟਰਨੈਸ਼ਨਲ ਇੱਕ ਸੰਸਥਾ ਹੈ ਉਹ ਕਰਾਉਂਦੀ ਹੈ। ਤਾਂ ਜਦੋਂ ਇਹ ਐਗਜ਼ਾਮ ਕਰਾਉਂਦੇ ਹੈ ਤਾਂ ਇਹ ਜਿਹੜਾ ਗੁਰਭੇਜ ਸਿੰਘ ਸੀਗਾ ਇਹਦਾ ਉਹਨਾਂ ਦੇ ਨਾਲ ਤਾਲਮੇਲ ਹੁੰਦਾ ਸੀਗਾ ਐਂਡ ਵੈਸੇ ਵੀ ਜਿਹੜਾ ਆਈਲੈਟਸ ਕੋਚਿੰਗ ਸੈਂਟਰਸ ਦੇ ਸਟਾਫ ਹੁੰਦਾ ਹੈ ਉਹ ਦੇ ਆਰ ਇਨਵੋਲਵਡ ਇਨ ਦਿਸ ਐਗਜ਼ਾਮੀਨੇਸ਼ਨ। ਤਾਂ ਉਹਨਾਂ ਦੇ ਵਿੱਚ ਉਹ ਪੇਪਰ ਦੀ ਇਨਫੋਰਮੇਸ਼ਨ ਲੈ ਕੇ ਜਿਹੜਾ ਇਹ ਸਰਗਨਾ ਹੈਗਾ ਉਹ ਪੇਪਰ ਜਵਾਬ ਕੱਢ ਲੈਂਦਾ ਸੀਗਾ, ਉਹਨਾਂ ਨੂੰ ਐਡਵਾਂਸ ਪਤਾ ਹੁੰਦਾ ਸੀਗਾ ਕਿ ਕਿਹੜੇ ਕੁਐਸਚਨਸ ਹੈਗੇ। ਫਿਰ ਇੱਕ ਬੰਦਾ ਹੈ ਜਿਹੜਾ ਦਿਲਬਾਗ ਹੈ ਉਹਨਾਂ ਨੂੰ ਪਤਾ ਹੁੰਦਾ ਸੀਗਾ ਐਂਡ ਉਹਨਾਂ ਨੂੰ ਵਟਸਐਪ ਰਾਹੀਂ ਉਹ ਜਵਾਬ ਦਿੰਦਾ ਸੀਗਾ ਐਂਡ ਜਿਹੜੇ ਕੈਂਡੀਡੇਟਸ ਆ ਜਿਹੜੇ ਬੈਨੀਫਿਸ਼ਰੀਜ਼ ਐਗਜ਼ਾਮ ਸੈਂਟਰ ਦੇ ਵਿੱਚ ਹੁੰਦੇ ਸੀਗੇ ਉਹਨਾਂ ਨੂੰ ਜਿਹੜੇ ਇਹ ਗੈਜਟਸ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਰਾਹੀਂ ਉਹ ਉਹਨਾਂ ਨੂੰ ਇਤਲਾਹ ਕੀਤੀ ਜਾਂਦੀ ਸੀਗੀ ਕਿ ਇਸ ਫਲਾਣੇ ਸਵਾਲ ਦਾ ਇਹ ਜਵਾਬ ਹੈ। ਤੋ ਇਟਸ ਅ ਮੈਗਾ ਲੈਵਲ ਸਕੈਮ। ਇਹਦੇ ਵਿੱਚ ਫਿਲਹਾਲ ਜਿਹੜਾ ਇਹ ਖੰਨੇ ਐਗਜ਼ਾਮ ਹੋਇਆ ਸੀਗਾ ਉਹਦੀ ਸਾਨੂੰ ਇਨਫੋਰਮੇਸ਼ਨ ਮਿਲੀ ਹੈਗੀ ਐਂਡ ਇਹਨਾਂ ਨੇ ਡਿਊਰਿੰਗ ਇਨਵੈਸਟੀਗੇਸ਼ਨ ਇਤਰਾਫ਼ ਕਰ ਲਿਆ ਕਿ ਇਹ ਜਿਹੜਾ ਕੰਮ ਇਹਨਾਂ ਨੇ ਪਿੱਛੇ ਖੰਨੇ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਮੋਗੇ ਦੇ ਵਿੱਚ ਕਰ ਲਿਆ ਹੈਗਾ ਐਂਡ ਸੋ ਫਾਰ ਵੀ ਹੈਵ ਅਰੈਸਟਡ ਦ 3 ਪਰਸਨਸ ਐਂਡ ਯਸਟਰਡੇ ਦੇ ਵਰ ਪ੍ਰੋਡਿਊਸ ਬਿਫੋਰ ਦ ਆਨਰੇਬਲ ਕੋਰਟ ਐਂਡ ਉਹਦੇ ਵਿੱਚ ਸਾਨੂੰ 2 ਦਿਨ ਦੀ ਪੁਲਿਸ ਰਿਮਾਂਡ ਮਿਲੀ ਹੈ ਐਂਡ ਜਿਹੜਾ ਮੇਨ ਬੰਦਾ ਹੈ ਅਸੀਂ ਉਹਨਾਂ ਨੂੰ ਵੀ ਅਸੀਂ ਉਪਰਾਲੇ ਕਰ ਰਹੇ ਉਹਨਾਂ ਨੂੰ ਫੜਨ 'ਚ, ਬਾਕੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਦੋਂ ਅਸੀਂ ਕਰਾਂਗੇ। ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।